ਇਕੱਲੇ ਘੋੜਿਆਂ ਵਾਲੇ ਸਰਦਾਰ ਹੀ ਘਵਾਉਣਾ ਸੌਖਾ ਨਹੀਂ, ਇਹਨਾਂ ਤੋਂ ਲੱਤਾਂ ਵੀ ਖਾਣੀਆਂ ਪੈਂਦੀਆਂ ਨੇ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਗੁਰਦੇਵ ਫੋਟੋਗ੍ਰਾਫਿਕਸ ਯੂਟਿਊਬ ਚੈਨਲ ਅਤੇ ਫੇਸਬੁੱਕ ਪੇਜ। ਅੱਜ ਤੁਸੀਂ ਮੇਰੇ ਨਾਲ ਪਹੁੰਚੇ ਹੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਨਗਰੀ ਵਿੱਚ, ਅਤੇ ਤੁਸੀਂ ਵੇਖ ਰਹੇ ਹੋ ਇੱਕ ਖੂਬਸੂਰਤ ਨੁਕਰਾ ਘੋੜਾ ਅਫਤਾਬ। ਇਸਦੇ ਮਾਲਕ ਹਨ ਵੀਰ ਤਰਨ ਸਿੰਘ ਜੀ ਅੰਮ੍ਰਿਤਸਰ। ਤਰਨ ਜੀ ਨੂੰ ਸਾਰੇ ਦੋਸਤ ਭਰਾ ਮਿੱਤਰ ਇਹਨਾਂ ਨੂੰ ਪਿਆਰ ਨਾਲ ਤਨੂੰ ਕਹਿੰਦੇ ਨੇ। ਜੀ ਹਾਂ, ਇਹ ਫਾਰਮ ਦਾ ਨਾਮ ਹੈ ਰਾਜਨ ਏਕਮ ਸਟੱਡ ਫਾਰਮ। ਪਤਾ ਦੱਸਦਿਆਂ, ਫਤਿਹ ਸਿੰਘ ਕਲੋਨੀ ਗਲੀ ਨੰਬਰ 27 ਗੇਟ ਹਕੀਮਾਂ ਵਾਲਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜੀ ਹਾਂ ਦੋਸਤੋ, ਇਸ ਘੋੜੇ ਦਾ ਨਾਮ ਹੈ ਅਫਤਾਬ। ਇਹ ਪੈਦਾ ਹੋਇਆ ਸੀ ਬਾਈ ਵੀਰ ਯੋਧ ਸੇਖੋਂ ਜੀ ਦੇ ਘਰ, ਜੋ ਮਾਲਕ ਨੇ ਫੇਮਸ ਘੋੜੇ ਗੁਣਤਾਸ ਦੇ। ਜੀ ਹਾਂ, ਤੁਸੀਂ ਵੇਖ ਰਹੇ ਹੋ ਇੱਕ ਅਬੋਹਰ ਲਾਈਨ ਦਾ ਖੂਬਸੂਰਤ ਘੋੜਾ ਅਫਤਾਬ। ਇਸਦਾ ਫਾਦਰ ਹੈ ਗੁਣਤਾਸ, ਅਤੇ ਗੁਣਤਾਸ ਦਾ ਫਾਦਰ ਸੀ ਬਾਦਲ, ਯਾਨੀ ਇਹ ਬਾਦਲ ਘੋੜੇ ਦਾ ਪੋਤਾ ਹੈ ਅਤੇ ਗੁਣਤਾਸ ਦਾ ਬੱਚਾ ਹੈ। ਅਤੇ ਬਾਦਲ ਸੀ ਡਾਇਰੈਕਟ ਵੱਡੇ ਘੋੜੇ ਅਬੋਹਰ ਵਾਲੇ ਦਾ, ਯਾਨੀ ਕਿ ਤੁਸੀਂ ਵੇਖ ਰਹੇ ਹੋ ਅਬੋਹਰ ਵਾਲੇ ਖਾਨਦਾਨ ਦੇ ਬਹੁਤ ਨੇੜੇ ਦੀ ਪੀੜ੍ਹੀ ਦਾ ਇਹ ਬੱਚਾ ਹੈ ਅਫਤਾਬ, ਕਿਉਂਕਿ ਅਬੋਹਰ ਵਾਲਾ ਖਾਨਦਾਨ ਪੁਰਾਣਾ ਹੈ ਨੁਕਰੇ ਘੋੜਿਆਂ ਦੇ ਵਿੱਚ, ਅਤੇ ਹੁਣ ਤਾਂ ਅੱਗੇ ਦੇ ਅੱਗੇ ਕਾਫੀ ਪੀੜ੍ਹੀਆਂ ਚੱਲ ਗਈਆਂ, ਪਰ ਅਫਤਾਬ ਘੋੜਾ ਕਾਫੀ ਨੇੜੇ ਹੈ। ਜੀ ਹਾਂ, ਹੁਣ ਤੁਹਾਨੂੰ ਇਹਦੇ ਕੱਦ ਬਾਰੇ ਦੱਸੀਏ ਤਾਂ ਬਹੁਤ ਸੋਹਣੇ ਕੱਦ ਕਾਠੀ ਵਾਲਾ ਇਹ ਘੋੜਾ ਹੈ। ਘੱਟੋ ਘੱਟ 65 ਇੰਚ ਇਹ ਕੱਦ ਕਰ ਚੁੱਕਿਆ, ਉਮਰ ਸਿਰਫ ਇਹਦੀ ਹਜੇ ਕੋਈ 5 ਕੁ ਸਾਲ ਹੈ। ਅਤੇ ਫੇਸ ਦੀ ਬਿਊਟੀ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸੋਹਣਾ ਚਿਹਰਾ ਹੈ, ਛੋਟੇ ਛੋਟੇ ਕੰਨ ਬਹੁਤ ਚੰਗੇ ਨੇ। ਇਸਦੀ ਮਾਂ ਦਾ ਨਾਮ ਹੈ ਰੂਪ। ਇਹ ਘੋੜਾ ਪੈਦਾ ਹੋਇਆ ਸੀ ਬਾਈ ਵੀਰ ਯੋਧ ਸੇਖੋਂ ਜੀ ਦੇ ਘਰ, ਫਿਰ ਉੱਥੋਂ ਚੱਲ ਕੇ ਇਹ ਘੋੜਾ ਅੰਮ੍ਰਿਤਸਰ ਆ ਗਿਆ ਸੀ ਨਿੱਜਰ ਸਟੱਡ ਫਾਰਮ 'ਤੇ। ਕੁਛ ਸਮਾਂ ਉਹਨਾਂ ਦੇ ਫਾਰਮ ਦੀ ਛਾਣ ਰਿਹਾ, ਅਤੇ ਫਿਰ ਵੀਰ ਤਨੂ ਜੀ ਦੇ ਕੋਲ ਰਾਜਨ ਏਕਮ ਸਟੱਡ ਫਾਰਮ ਦੀ ਛਾਣ ਬਣ ਗਿਆ। ਅਤੇ ਹੁਣ ਦੋਸਤੋ, ਇਹ ਸ਼੍ਰੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਹੈ ਅਫਤਾਬ। ਤੁਸੀਂ ਵੇਖ ਰਹੇ ਹੋ ਗੁਰਦੇਵ ਫੋਟੋਗ੍ਰਾਫਿਕਸ ਯੂਟਿਊਬ ਚੈਨਲ ਅਤੇ ਫੇਸਬੁੱਕ ਪੇਜ। ਅੱਜ ਤੁਹਾਨੂੰ ਦਿਖਾ ਰਹੇ ਹਾਂ ਇੱਕ ਖੂਬਸੂਰਤ ਨੁਕਰਾ ਘੋੜਾ ਅਫਤਾਬ। ਦੱਸਣਾ ਚਾਹੂੰਗਾ ਦੋਸਤੋ, ਮੀਟਿੰਗ ਦੇ ਲਈ ਇਹ ਚਾਲੂ ਹੈ। ਤੁਸੀਂ ਆਪਦੀਆਂ ਘੋੜੀਆਂ ਇਸ ਤੋਂ ਕ੍ਰੋਸ ਕਰਾ ਕੇ ਚੰਗੇ ਬੱਚੇ ਲੈ ਸਕਦੇ ਹੋ। ਬਾਈ ਤਨੂ ਜੀ ਨਾਲ ਜਿਵੇਂ ਗੱਲ ਹੋਈ ਤਾਂ ਉਹਨਾਂ ਦੱਸਿਆ ਕਿ ਅਸੀਂ ਸ਼ੌਂਕ ਦੇ ਨਾਲ ਇਹ ਘੋੜਾ ਲਿਆਂਦਾ ਹੈ, ਅਤੇ ਅਸੀਂ ਸੋਚਦੇ ਹਾਂ ਕਿ ਅਸੀਂ ਆਪਣੇ ਏਰੀਏ ਦੇ ਵਿੱਚ ਇਸ ਲਾਈਨ ਤੋਂ, ਇਸ ਅਬੋਹਰ ਖਾਨਦਾਨ ਵਾਲੇ ਅਫਤਾਬ ਘੋੜੇ ਤੋਂ ਚੰਗੇ ਚੰਗੇ ਬੱਚੇ ਲੈਣੇ ਆ। ਅਤੇ ਫੀਸ ਰੱਖੀ ਹੈ ਮਾਲਕਾਂ ਨੇ 20,000 ਰੁਪਈਆ। ਬਾਕੀ ਮੌਕੇ 'ਤੇ ਤੁਸੀਂ ਗੱਲ ਕਰਕੇ ਘੋੜੀ ਲਿਆ ਸਕਦੇ ਹੋ। ਫੀਸ ਦਾ ਦੂਰੋਂ ਆਉਣ ਵਾਲੇ ਸੱਜਣਾਂ ਲਈ ਵਧੀਆ ਮਾਣ ਤਾਣ ਵੀ ਕਰਨਗੇ। ਸਕਰੀਨ ਦੇ ਉੱਤੇ ਮਾਲਕਾਂ ਦਾ ਨੰਬਰ ਦਿੱਤਾ ਗਿਆ, ਜੇ ਘੋੜਾ ਪਸੰਦ ਆਵੇ ਤਾਂ ਗੱਲ ਜ਼ਰੂਰ ਕਰੋ। ਬਾਕੀ ਤੁਸੀਂ ਵੇਖ ਰਹੇ ਹੋ ਮੇਰਾ ਪੇਜ ਗੁਰਦੇਵ ਫੋਟੋਗ੍ਰਾਫਿਕਸ, ਜਿਸ 'ਤੇ ਤੁਹਾਨੂੰ ਹਰ ਦਿਨ ਹਰ ਰੋਜ਼ ਨਵੇਂ ਨਵੇਂ ਘੋੜਿਆਂ ਦੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਹਨ। ਅੱਜ ਕੱਲ੍ਹ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆ ਰਹੇ ਹਾਂ, ਅਤੇ ਤੁਹਾਡੇ ਸਾਰੇ ਵੱਲੋਂ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ, ਬਹੁਤ ਪਿਆਰ ਤੁਸੀਂ ਦੇ ਰਹੇ ਹੋ। ਬਸ ਇਸੇ ਤਰ੍ਹਾਂ ਹੀ ਪੇਜ ਨੂੰ ਸਪੋਰਟ ਕਰਦੇ ਰਹੋ ਤਾਂ ਕਿ ਅਸੀਂ ਤੁਹਾਡੇ ਲਈ
ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹੀਏ। ਪੇਜ ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ, ਸ਼ੁਕਰੀਆ, ਥੈਂਕਸ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ ਇੱਕ ਨਵੇਂ ਘੋੜੇ ਨਾਲ।